ਇੱਥੇ ਗੱਲ ਮੁੱਕਦੀ ਆ ਬਈ। ਇੱਥੇ ਆ ਕੇ ਜੱਟ ਹਾਰ ਜਾਂਦਾ। ਆਹ ਚੀਜ਼ਾਂ ਦੇ ਜੱਟ ਨਹੀਂ ਮਰਦਾ, ਆਹ ਚੀਜ਼ਾਂ ਮਾਰਦੀਆਂ ਜੱਟ ਨੂੰ, ਖਾਸ ਕਰਕੇ ਆਹ ਵਾਲੀਆਂ ਚੀਜ਼ਾਂ ਬਈ। ਆਹ ਵਾਲੀਆਂ ਬਹੁਤ ਤਗੜਾ ਦਿਲ ਹੁੰਦਾ ਜੱਟ ਦਾ, ਜਰ ਜਾਂਦਾ। ਪਤਾ ਵੀ ਜਿਉਂ-ਜਿਉਂ ਟਾਈਮ ਲੰਘੀ ਜਾਂਦਾ ਬੰਦੇ ਨਿਖੜੀ ਜਾਂਦੇ ਆ, ਮੈਚਿਓਰ ਹੋਈ ਜਾਂਦਾ, ਸਿਆਣਾ ਹੋ ਜਾਂਦਾ। ਇਹ ਵੀ ਲੰਘ ਜਾਣਗੇ ਫਿਰ। ਸੋ ਉਹ ਵੇਟ ਹੀ ਕਰ ਰਹੇ ਨੇ ਬਸ। ਹੁਣ ਕੱਲੀ ਰਹਿ ਗਏ ਹੁਣ ਤਾਂ ਠੀਕ ਆ।